परलोक दे राखे चवर शतर तखत दे मालक तन तन साहब श्री गुरु ग्रंथ साहब सच्चे पातशाह जी दी पावन पवित्र हजूरी अंदर सिख पंथ दे महान ते पावन पवित्र अस्थान तखत श्री दमदमा साहब तलवंडी साबो दी पावन पवित्र धरती दे उते खालसा साजना दिवस मौके समूह गुरु नानक नाम लेवा सिख संगतां नूं समुचे गुरु खालसा पंथ नूं दास दी फतेह परवान होवे। वाहिगुरु जी का खालसा वाहिगुरु जी की फतेह। सब तो पहलां मैं आप सारी संगत दा धन्नवाद करना चाहुंना इस गल्लों कि बहुत सारियां सरकारी रोकां दे बावजूद क्योंकि जदों गुरु घर संगत आउंदी है मथा टेकदी है दर्शन दीदार करदी है ते राह दे विच बहुत सारे जिहड़े ने सिख जिहड़े है संगतां दी सेवा करदे है, कोई लंगर लाउंदा है, कोई जल छकाउंदा है, कोई दुध छकाउंदा है, कोई जलेबियां छकाउंदा है, कोई रस्ते साफ करदा है, क्योंकि पता हुंदा है कि यह सारी संगत जिहड़ी है यह गुरु के पावन पवित्र अस्थान दे उत्ते दर्शन करन जा रही है। पर अज तख्त श्री दमदमा साहब की पावन धरती दे उत्ते सरकार ने गुरु घर आने वाली संगत दियां तलाशियां लईयां। चलो सरकार दियां अपनियां मजबूरियां, पर इहदे बावजूद तुसी वड्डी गिणती दे विच अज इत्थे हाजिर होए हो। मैं तुहाडा दिल दियां गहराइयां दे विचों बहुत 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 धन्नवाद करदा। खालसा साजना दिवस सिख पंथ का महान पावन पवित्र पर्व है, गौरवमयी पर्व है और मैं इस पर्व दियां समुचे गुरु खालसा पंथ नूं दुनिया भर दे विच बैठी सिख संगत नूं बहुत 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 बधाई भी दिंदा। हुण आपां ने शास्त्रां दे भी दर्शन करने ने क्योंकि शास्त्र की बड़ी वड्डी महत्ता है। मैं बेनती करांगा तखत साहिब जी दे सेवादारां नूं कि उह सिख संगत नूं इस अस्थान दे उत्ते सुशोभित सतगुरां दे पावन पवित्र शास्त्रां दे दर्शन जिहड़े है उह करवाउण। सत श्री अकाल। ये श्री साहिब सरबंस दानी अमृत के दाते धन धन साहिब श्री गुरु गोबिंद सिंह पातशाह जी दे गात्रे दी है साध संगत जी। ये श्री साहिब की बहुत वड्डी महानता है सिख पंथ दे अंदर सिख परंपरा दे अंदर। ये श्री साहिब ही है जिसनूं सिख परंपरा दे विच किरपान कहा जांदा है। यह किरपान ही है जिसने पछम वालों आने वाले हमलावरां दा राह रोकिया। इत्थे हमलावर आउंदे सी, इत्थों दे लोगां नूं लुटदे सी, कुटदे सी, धन भी लुटदे सी, इज्जतां भी लुटदे सी ते बड़े आराम दे नाल अपने अपने मुल्कां दे विच वापस चले जांदे सी। धन गुरु गोबिंद सिंह महाराज ने खालसे दे हथ अज दे दिनी खंडे बाड़े दी पहुल छका के ते ए समझा दिता कि ए जिहड़ी तलवार है किरपान है ए तुहाडा अंग है, इहदा सत्कार भी करना है, इहदी संभाल भी करनी है ते जे जुलम हो रहा होवे जबर हो रहा होवे ते उत्थे इसदी सहयोग वरतों भी करनी है। जदों धन गुरु गोबिंद सिंह महाराज ने खालसे दे हथ अज दे दिन तेग पकड़ाई तां खालसे ने ओ मल्लां मारियां कि 100 साल दे अंदर अंदर खालसे ने अपना विशाल राज भाग जिहड़ा सी ओ कायम कर लिया। अज ये साडी परंपरा का हिस्सा है श्री साहिब। अज साडी
ਲਈ ਇਹ ਬਹੁਤ ਵੱਡਾ ਜਿਹੜਾ ਹੈ ਇਹ ਇੱਕ ਕਕਾਰ ਵੀ ਹੈ ਪੰਜ ਕਕਾਰਾਂ ਦੇ ਵਿੱਚੋਂ ਸ੍ਰੀ ਸਾਹਿਬ। ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹ ਇਸ ਤਲਵਾਰ ਦੇ ਉੱਤੇ ਪਾਬੰਦੀਆਂ ਲਗਾਉਣ ਦੀ ਵੀ ਗੱਲ ਕਰਦੇ ਨੇ। ਭਾਰਤ ਦੀ ਇੱਕ ਸਟੇਟ ਦੇ ਵਿੱਚ ਕੁਝ ਸਿੱਖਾਂ ਦੇ ਉੱਤੇ ਇਸ ਕਰਕੇ ਜਿਹੜਾ ਹੈ ਉਹ ਆਰਮਸ ਐਕਟ ਅਧੀਨ ਪਰਚੇ ਦਰਜ ਕਰ ਦਿੱਤੇ ਗਏ ਕਿ ਉਹਨਾਂ ਦੇ ਘਰੋਂ ਸ੍ਰੀ ਸਾਹਿਬ ਕਿਰਪਾਨਾਂ ਜਿਹੜੀਆਂ ਨੇ ਕੁਝ ਪ੍ਰਾਪਤ ਹੋਈਆਂ ਨੇ। ਤੇ ਸਾਡੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਦੇਸ਼ ਹੈ ਕਿ ਹਰ ਸਿੱਖ ਨੂੰ ਆਪਣੇ ਘਰ ਦੇ ਵਿੱਚ ਤਲਵਾਰ ਜਿਹੜੀ ਹੈ ਕਿਰਪਾਨ ਜਿਹੜੀ ਹੈ ਉਹ ਜ਼ਰੂਰ ਰੱਖਣੀ ਚਾਹੀਦੀ ਹੈ। ਅਤੇ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨਾਂ ਤੋਂ ਮੁਨਕਰ ਕਿਵੇਂ ਹੋ ਸਕਦੇ ਹਾਂ? ਪਰ ਮੈਂ ਨਾਲ ਇਹ ਵੀ ਕਹਾਂਗਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੇ ਕਕਾਰ ਵਜੋਂ ਜੇ ਜ਼ਬਰ ਜ਼ੁਲਮ ਦਾ ਟਾਕਰਾ ਕਰਨ ਦੇ ਲਈ ਇਹ ਸਾਨੂੰ ਸ੍ਰੀ ਕਿਰਪਾਨ ਦਿੱਤੀ ਹੈ ਤਾਂ ਇਹਦਾ ਸਤਿਕਾਰ ਕਰਨਾ ਵੀ ਸਾਡਾ ਫਰਜ਼ ਹੈ। ਇਹਦਾ ਸਤਿਕਾਰ ਕਰਨਾ, ਇਹਦਾ ਅਦਬ ਕਰਨਾ ਜਿਹੜਾ ਹੈ ਉਹ ਸਾਡਾ ਫਰਜ਼ ਹੈ। ਯਹੀ ਹਮਾਰਾ ਪੀਰ, ਇਹਨੂੰ ਪੀਰ ਕਿਹਾ ਪਾਤਸ਼ਾਹ ਨੇ। ਔਰ ਬਹੁਤ ਵੱਡੀ ਗੱਲ ਸਾਡੀ ਪਰੰਪਰਾ ਦੇ ਵਿੱਚੋਂ ਮਿਲਦੀ ਹੈ ਕਿ ਸ਼ਸਤਰਨ ਕੇ ਅਧੀਨ ਹੈ ਰਾਜ, ਰਾਜ ਜਿਹੜਾ ਹੈ ਉਹ ਸ਼ਸਤਰਾਂ ਦੇ ਅਧੀਨ ਹੈ। ਅੱਜ ਦੁਨੀਆਂ ਦੇ ਵਿੱਚ ਉਹੀ ਮੁਲਕ ਸਭ ਤੋਂ ਵੱਧ ਤਾਕਤਵਰ ਹੈ ਜਿਹਦੇ ਕੋਲ ਸਭ ਤੋਂ ਵੱਧ ਸੈਨਿਕ ਸ਼ਕਤੀ ਹੈ, ਜਿਹਦੇ ਕੋਲ ਸਭ ਤੋਂ ਵੱਧ ਜਿਹੜੇ ਨੇ ਉਹ ਖਤਰਨਾਕ ਹਥਿਆਰ ਨੇ। ਉਹੀ ਮੁਲਕ ਜਿਹੜਾ ਦੁਨੀਆਂ ਦੇ ਵਿੱਚ ਆਪਣਾ ਦਬਦਬਾ ਜਿਹੜਾ ਹੈ ਉਹ ਕਾਇਮ ਰੱਖਦਾ ਔਰ ਰੱਖ ਰਿਹਾ ਹੈ। ਇਸ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਂ ਖਾਲਸੇ ਦਾ ਅੰਗ ਜਿਹੜਾ ਹੈ ਇਸ ਸ਼ਸਤਰ ਨੂੰ 300 ਸਾਲ ਤੋਂ ਵੱਧ ਸਮਾਂ ਹੋ ਗਿਆ ਸਾਨੂੰ ਬਖਸ਼ੇ ਨੂੰ, ਸਾਨੂੰ ਬਣਾਏ ਨੂੰ। ਸੋ ਇਸ ਕਰਕੇ ਇਹ ਜਿਹੜੀ ਕਿਰਪਾਨ ਹੈ ਇਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਗਾਤਰੇ ਦੀ ਹੈ, ਸਾਧ ਸੰਗਤ ਜੀ ਜਿਸ ਦੇ ਆਪ ਜਿਹੜੇ ਹੈ ਉਹ ਦਰਸ਼ਨ ਦਦਾਰੇ ਕਰ ਰਹੇ ਹੋ ਇਸ ਕਿਰਪਾਨ ਦੇ ਨਾਲ, ਜਿਹਨੂੰ ਅਸੀਂ ਆਦਮ ਨਾਲ ਸ੍ਰੀ ਸਾਹਿਬ ਕਹਿ ਦਿੰਦੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਹੜਾ ਹੈ ਉਹ ਜੰਗਾਂ ਯੁੱਧਾਂ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਬੋਲੇ ਸੋਨਿਹਾਰ, ਇਹ ਬੰਦੂਕ ਹੈ। ਇਸ ਅਸਥਾਨ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਇੱਕ ਸਿੱਖ ਨੇ ਭੇਟ ਕੀਤੀ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਿਸ਼ਾਨਾ ਪਰਖਣਾ ਸੀ ਤੇ ਉਧਰੋਂ ਇਸ ਇਲਾਕੇ ਦਾ ਹਾਕਮ ਚੌਧਰੀ ਡੱਲਾ, ਉਹਦੇ ਮਨ ਦੇ ਵਿੱਚ ਪਾਤਸ਼ਾਹ ਨੇ ਅਭਿਮਾਨ ਦੇਖਿਆ, ਹੰਕਾਰ ਦੇਖਿਆ। ਜਦੋਂ ਚੌਧਰੀ ਡੱਲੇ ਨੇ ਪਾਤਸ਼ਾਹ ਨੂੰ ਕਿਹਾ, ਮਹਾਰਾਜ ਇੰਨੀਆਂ ਮੁਸ਼ਕਲਾਂ ਬਣੀਆਂ, ਤੁਸੀਂ ਮੈਨੂੰ ਆਵਾਜ਼ ਮਾਰਦੇ, ਮੇਰੇ ਕੋਲ ਗਾਜ ਗਜ ਚੌੜੀਆਂ ਛਾਤੀਆਂ, ਐਡੇ ਵੱਡੇ ਵੱਡੇ ਸੂਰਬੀਰ ਸੀ, ਯੋਧੇ ਸੀ, ਮੈਂ ਤੁਹਾਡੀ ਮਦਦ ਕਰਨ ਵਾਸਤੇ ਆ ਜਾਂਦਾ। ਮਹਾਰਾਜ ਨੇ ਜਾਣਿਆ ਕਿ ਸਾਡਾ ਹੈ ਤਾਂ ਸੇਵਕ ਪਰ ਇਹਦੇ ਅੰਦਰ ਅਭਿਮਾਨ ਹੈ ਤੇ ਸੇਵਕ ਦੇ ਅੰਦਰ ਕੋਈ ਔਗੁਣ ਹੋਵੇ ਇਹ ਗੁਰੂ ਪਿਆਰਿਓ ਸਤਿਗੁਰੂ ਪਾਤਸ਼ਾਹ ਕਦੇ ਬਰਦਾਸ਼ਤ ਨਹੀਂ ਕਰਿਆ ਕਰਦੇ। ਜਿਵੇਂ ਮਾਂ ਬਾਪ ਬਰਦਾਸ਼ਤ ਨਹੀਂ ਨਾ ਕਰਦੇ ਕਿ ਉਹਨਾਂ ਦੇ ਪੁੱਤਰਾਂ ਧੀਆਂ ਦੇ ਅੰਦਰ ਕੋਈ ਔਗੁਣ ਹੋਵੇ, ਤੇ ਮਾਂ ਬਾਪ ਆਪਣੇ ਪੁੱਤਰਾਂ ਧੀਆਂ ਦੇ ਅੰਦਰੋਂ ਔਗੁਣਾਂ ਨੂੰ ਦੂਰ ਕਰਨ ਦਾ ਯਤਨ ਕਰਦੇ ਹੈ, ਉਵੇਂ ਸਤਿਗੁਰੂ ਸੱਚੇ ਪਾਤਸ਼ਾਹ ਵੀ ਜਿਹੜੇ ਹੈ ਉਹ ਚਾਹੁੰਦੇ ਹੈ ਕਿ ਉਹਨਾਂ ਦੇ ਪੁੱਤਰਾਂ ਦੇ ਵਿੱਚ ਕੋਈ ਔਗੁਣ ਨਾ ਹੋਵੇ, ਨਾ ਉਹਨਾਂ ਦੇ ਪੁੱਤਰ ਨਸ਼ਿਆਂ 'ਚ ਲੱਗਣ, ਨਾ ਉਹਨਾਂ ਦੇ ਪੁੱਤਰਾਂ ਦੇ ਅੰਦਰ ਅਭਿਮਾਨ ਹੋਵੇ, ਨਾ ਉਹਨਾਂ ਦੇ ਪੁੱਤਰਾਂ ਦੇ ਅੰਦਰ ਬੇਈਮਾਨੀ ਹੋਵੇ, ਨਾ ਉਹਨਾਂ ਦੇ ਪੁੱਤਰਾਂ ਦੇ ਅੰਦਰ ਲੋਭ ਲਾਲਚ ਹੋਵੇ। ਤੇ ਜਦੋਂ ਗੁਰੂ ਪਿਆਰਿਓ ਕਿਸੇ ਦੇ ਅੰਦਰ ਇਹ ਔਗੁਣ ਪੈਦਾ ਹੋ ਜਾਂਦੇ ਹੈ ਤੇ ਜਿਹੜਾ ਸਤਿਗੁਰੂ ਨੂੰ ਸਮਰਪਿਤ ਹੁੰਦਾ, ਸਤਿਗੁਰੂ ਦਾ ਸੇਵਕ ਹੁੰਦਾ, ਸਤਿਗੁਰੂ ਦਾ ਸਿੱਖ ਹੁੰਦਾ, ਸਤਿਗੁਰੂ ਜੀ ਆਪਣੇ ਉਸ ਸਿੱਖ ਦੇ ਅੰਦਰੋਂ ਔਗਣ ਨੂੰ ਦੂਰ ਕਰਨ ਦਾ ਯਤਨ ਕਰਦੇ ਆ। ਤੇ ਜਦੋਂ ਪਾਤਸ਼ਾਹ ਨੇ ਦੇਖਿਆ ਕਿ ਡੱਲੇ ਦੇ ਮਨ ਦੇ ਵਿੱਚ ਇਹ ਅਭਿਮਾਨ ਹੈ ਤੇ ਉਧਰੋਂ ਪਾਤਸ਼ਾਹ ਜੀ ਨੂੰ ਸਿੱਖ ਨੇ ਬੰਦੂਕ ਭੇਟ ਕਰ ਦਿੱਤੀ ਤੇ ਮਹਾਰਾਜ ਨੇ ਚੌਧਰੀ ਡੱਲੇ ਨੂੰ ਕਿਹਾ, ਡੱਲਿਆ ਇਹ ਨਵੀਂ ਬੰਦੂਕ ਆਈ ਹੈ, ਇਹਦਾ ਆਪਾਂ ਨੇ ਫਾਇਰ ਕਰਕੇ ਦੇਖਣਾ, ਗੋਲੀ ਚਲਾ ਕੇ ਦੇਖਣੀ ਹੈ। ਲਿਆ ਤਾਂ ਤੇਰੇ ਗਜ ਗਜ ਚੌੜੀਆਂ ਛਾਤੀਆਂ ਵਾਲੇ ਸੂਰਬੀਰ ਕੋਈ ਦੋ ਅੱਗੇ ਖੜੇ ਕਰ, ਆਪਾਂ ਇਹਦਾ ਮਾਰ ਦੇਖੀਏ ਕਿ ਕਿੱਥੋਂ ਤੱਕ ਇਹ ਮਾਰ ਕਰਦੀ ਹੈ ਤੇ ਕਿੰਨੀ ਮਾਰ ਕਰਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਹ ਬਚਨ ਸੁਣ ਕੇ ਚੌਧਰੀ ਡੱਲਾ ਜਿਹੜਾ ਸੀ ਹੱਥ ਜੋੜ ਕੇ ਕਹਿਣ ਲੱਗਿਆ, ਮਹਾਰਾਜ ਜੇ ਬੰਦੂਕ ਦੀ ਮਾਰ ਹੀ ਚੈੱਕ ਕਰਨੀ ਹੈ, ਕਿਸੇ ਚਿੜੀ ਜਨੌਰ ਤੇ ਕਰ ਲਈਏ, ਜਾਨਵਰ ਤੇ ਕਰ ਲਈਏ, ਮਿੱਟੀ ਦੇ ਕਿਸੇ ਤੋਦੇ ਤੇ ਕਰ ਲਈਏ, ਘੜੇ ਤੇ ਕਰ ਲਈਏ, ਕੁੱਜੇ ਤੇ ਕਰ ਲਈਏ। ਮਹਾਰਾਜ ਕਹਿਣ ਲੱਗੇ, ਨਹੀਂ, ਇਸ ਬੰਦੂਕ ਦੀ ਮਾਰ ਜਿਹੜੀ ਹੈ ਉਹ ਅਸੀਂ ਕਿਸੇ ਦੀ ਛਾਤੀ ਦੇ ਉੱਤੇ ਜਿਹੜਾ ਹੈ ਉਹ ਪਰਖਣੀ ਹੈ, ਕਿਉਂਕਿ ਇਸ ਬੰਦੂਕ ਦੀਆਂ ਗੋਲੀਆਂ ਨੇ ਦੁਸ਼ਮਣਾਂ ਦੀਆਂ ਛਾਤੀਆਂ ਬਿੰਨਣੀਆਂ ਨੇ। ਤੇ ਚੌਧਰੀ ਡੱਲੇ ਨੇ ਜਦੋਂ ਆਪਣੇ ਸੈਨਿਕਾਂ ਨੂੰ ਆਵਾਜ਼ ਮਾਰੀ ਤੇ ਸਾਰੇ ਹੀ ਉਹਦੇ ਸੈਨਿਕ ਜਿਹੜੇ ਸੀ ਉਹ ਭੱਜ ਗਏ। ਫਿਰ ਸਤਿਗੁਰਾਂ ਨੇ ਕਿਹਾ, ਜਾ ਕਹਿੰਦੇ ਡੱਲਿਆ ਸਾਡੇ ਕੈਂਪ ਦੇ ਵਿੱਚ, ਸਾਡੇ ਤੰਬੂਆਂ ਦੇ ਵਿੱਚ ਸਿੱਖਾਂ ਨੂੰ ਆਵਾਜ਼ ਮਾਰ ਕਿ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੰਦੂਕ ਦੀ ਮਾਰ ਪਰਖਣੀ ਹੈ, ਕੋਈ ਆਵੇ। ਤੇ ਬਾਬਾ ਵੀਰ ਸਿੰਘ ਜੀ
बाबा धीर सिंह जी प्यो पुत्र दसी दे ने इतिहास के अंदर वो दस्तारे सजा रहे सी, अद्धे दस्तारे जिहड़े आ सिरां ते सज चुके सी ते अद्धे जिहड़े आ वो लड़ हथ दे विच सी। उसे वेले आके धन गुरु गोबिंद सिंह महाराज दे अगे खड़ो गए। पुत कहिंदा महाराज मेरी छाती ते मार परखो, ते पिता कहिंदा सतगुरु जी मेरी छाती दे उते मार परखो। धन गुरु गोबिंद सिंह महाराज ने फायर किया, दोनों के सिरां दे उत्तों दी नंगा दिता ते डल्ले नूं कहिण लगे डल्लिया आ सूरबीर जोधे है। जिहड़े जंग हुंदे ने ना जंग, वो गज गज चौड़ियां छातियां दे बलबूतियां दे उत्ते नहीं लड़े जांदे, जंग कद्दां दे सिर ते नहीं लड़े जांदे, जंग हौसलियां नाल लड़े जांदे है, जंग हिम्मतां नाल लड़े जांदे है, जंग समर्पित भावना नाल लड़े जांदे है। ते साडे सिखां वर्गी समर्पित भावना जिहड़ी है वो किसे संसार दे अंदर अज नहीं है। असी इन्हां मुठ्ठी भर समर्पित भावना वाले सिंघां दे बल दे उत्ते एडी शक्तिशाली मुगल हकूमत दे नाल टक्कर लई है। ਤਾਂ ਚੌਧਰੀ ਡੱਲੇ ਦਾ ਉਸ ਵੇਲੇ ਹੰਕਾਰ ਚੂਰ ਹੋਇਆ, ਇਹ ਉਹ ਬੰਦੂਕ ਹੈ ਜਿਸ ਦੀ ਮਾਰ ਪਰਖੀ ਸਤਿਗੁਰਾਂ ਨੇ, ਤੇ ਇਸ ਮਾਰ ਪਰਖਣ ਦੇ ਨਾਲ ਨਾਲ ਆਪਣੀ ਸੇਵਾ ਕਰ ਰਹੇ ਚੌਧਰੀ ਡੱਲੇ ਦਾ ਜਿਹੜਾ ਹੰਕਾਰ ਸੀ ਉਹ ਦੂਰ ਕੀਤਾ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਇਹ ਮੋਹਰ ਹੈ ਤਖਤ ਸਾਹਿਬ ਦੀ, ਕਿਉਂਕਿ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਹੁੰਦੇ ਸੀ ਪਾਤਸ਼ਾਹ ਵੱਲੋਂ, ਤੇ ਜਿਹੜੇ ਹੁਕਮ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੋਂ ਜਾਰੀ ਹੋਏ ਪਾਤਸ਼ਾਹ ਵੱਲੋਂ, ਤਾਂ ਉਹਨਾਂ ਹੁਕਮਨਾਮਿਆਂ ਦੇ ਉੱਤੇ ਇਹ ਮੋਹਰ ਜਿਹੜੀ ਹੈ ਉਹ ਲਗਾਈ ਜਾਂਦੀ ਸੀ। ਇਸ ਮੋਹਰ ਦੇ ਉੱਤੇ ਚਾਂਦੀ ਦੀ ਇਹ ਮੋਹਰ ਹੈ, ਇਸ ਮੋਹਰ ਦੇ ਉੱਤੇ ਅੱਖਰ ਜਿਹੜੇ ਨੇ ਉਹ ਉਕਰੇ ਹੋਏ ਨੇ, ਅਕਾਲ ਸਹਾਏ, ਅਕਾਲ ਸਹਾਏ ਜਗ੍ਹਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੀ ਤਖਤ ਦਮਦਮਾ ਜੀ। ਇੱਥੇ ਇਸ ਮੋਹਰ ਦੇ ਉੱਤੇ ਤਖਤ ਸ਼ਬਦ ਜਿਹੜਾ ਹੈ ਉਹ ਪਾਇਆ ਹੋਇਆ, ਤੇ ਤਖਤ ਸ਼ਬਦ ਜਿਹੜਾ ਹੈ ਗੁਰੂ ਪਿਆਰਿਓ ਇਹ ਬਹੁਤ ਪੁਰਾਣੀ ਮੋਹਰ ਹੈ। ਇਹ ਉਸ ਇਸ ਮੋਹਰ ਦੇ ਉੱਤੇ ਇਹ ਸ਼ਬਦ ਜਿਹੜੇ ਆ ਉਕਰੇ ਹੋਏ ਹੈ, ਜਗ੍ਹਾ ਤਖਤ ਦਮਦਮਾ ਜੀ, ਤਖਤ ਦਮਦਮਾ ਜੀ, ਤਖਤ ਸ਼ਬਦ ਜਿਹੜਾ ਸਪੈਸ਼ਲ ਤੌਰ ਦੇ ਉੱਤੇ ਇਹ ਮੋਹਰ ਦੇ ਉੱਤੇ ਉਕਰਿਆ ਹੋਇਆ ਹੈ। ਇਹ ਵੀ ਸਾਡੀ ਵਿਰਾਸਤ ਦਾ ਹਿੱਸਾ ਹੈ, ਜਿਹੜਾ ਇਸ ਗੱਲ ਦਾ ਵੀ ਪ੍ਰਮਾਣ ਹੈ ਕਿ ਇਹ ਪਾਤਸ਼ਾਹ ਦਾ ਜਿਹੜਾ ਹੈ ਉਹ ਪਾਵਨ ਪਵਿੱਤਰ ਇੱਕ ਤਖਤ ਹੈ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਇਹ ਤੇਗਾ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗਾਤਰੇ ਦਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇਸ ਤਖਤ ਦੇ ਉੱਤੇ 50 ਸਾਲ ਤੋਂ ਵੱਧ ਸਮਾਂ ਜਿਹੜਾ ਹੈ ਉਹ ਰਹਿ ਕੇ ਸੇਵਾ ਕੀਤੀ ਹੈ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਮਹਾਨ ਸੂਰਬੀਰ ਯੋਧਾ ਸੀ, ਜਿੱਥੇ ਤੇਗ ਦਾ ਧਣੀ ਸੀ ਉੱਥੇ ਕਲਮ ਦਾ ਧਣੀ ਵੀ ਸੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇਸ ਅਸਥਾਨ ਦੇ ਉੱਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ 4 ਉਤਾਰੇ ਕੀਤੇ, ਕੇਵਲ 4 ਉਤਾਰੇ ਨਹੀਂ ਕੀਤੇ ਬਲਕਿ ਇਸ ਤੋਂ ਇਲਾਵਾ ਪੋਥੀਆਂ ਗੁਟਕਾ ਸਾਹਿਬ ਵੀ ਜਿਹੜੇ ਹੈ ਉਹ ਬੇਅੰਤ ਜਿਹੜੇ ਹੈ ਉਹ ਲਿਖੇ ਤੇ ਸਿੱਖ ਸੰਗਤਾਂ ਨੂੰ ਜਿਹੜਾ ਸੀ ਉਹ ਬਾਣੀ ਪੜ੍ਹਨ ਵਾਸਤੇ ਭੇਜੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਇਸ ਅਸਥਾਨ ਦੇ ਉੱਤੇ ਮੌਜੂਦ ਸਨ। ਜਦੋਂ ਉਹਨਾਂ ਨੂੰ ਪਤਾ ਲੱਗਿਆ, ਖਬਰ ਮਿਲੀ ਕਿ ਅੰਮ੍ਰਿਤਸਰ ਸਾਹਿਬ ਦੀ ਬੇਹਰਮਤੀ ਜਿਹੜੀ ਹੈ ਉਹ ਅਬਦਾਲੀ ਦੇ ਕਰਿੰਦਿਆਂ ਨੇ ਕਰ ਦਿੱਤੀ ਹੈ, ਤੇ ਇਸ ਧਰਤੀ ਤੋਂ ਖੰਡੇ ਦੇ ਨਾਲ ਲੀਕ ਵਾਹ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਰੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਵੱਲ, ਤੇ ਪਰਨ ਕਰਕੇ ਤੁਰੇ ਇਸ ਧਰਤੀ ਤੋਂ ਕਿ ਇਹ ਸਾਡਾ ਸੀਸ ਜਿਹੜਾ ਹੈ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੋ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਪਾਵਨ ਪਵਿੱਤਰ ਦਰਬਾਰ ਹੈ ਉਹਦੇ ਚਰਨਾਂ ਦੇ ਵਿੱਚ ਭੇਟ ਹੋਏਗਾ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਦੇ ਉੱਤੇ ਜੰਗ ਹੋਈ, ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸੀਸ ਜਿਹੜਾ ਸੀ ਉਹ ਕਲਮ ਹੋਇਆ, ਤੇ ਉਹਨਾਂ ਨੇ ਤਲੀ ਤੇ ਰੱਖ ਕੇ ਜਿਹੜਾ ਹੈ ਉਹ ਦੁਸ਼ਮਣ ਦੇ ਨਾਲ ਜੰਗ ਲੜਿਆ, ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣੇ ਪਰਣ ਨੂੰ ਪੂਰਾ ਕੀਤਾ, ਆਪਣਾ ਸੀਸ ਜਿਹੜਾ ਸੀ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਭੇਟ ਕੀਤਾ। ਇਹ ਉਸ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਹੜੇ ਬਹੁਤ ਵੱਡੇ ਮਹਾਨ ਸੂਰਬੀਰ ਯੋਧੇ ਜਰਨੈਲ ਤੇ ਤਤਵੇਤਾ ਵਿਦਵਾਨ ਹੋਏ ਨੇ ਉਹਨਾਂ ਦੇ ਗਾਤਰੇ ਦਾ ਇਹ ਤੇਗਾ ਹੈ। ਇਸ ਤੋਂ ਇਲਾਵਾ ਇਸ ਅਸਥਾਨ ਦੇ ਉੱਤੇ ਇੱਕ ਸ਼ੀਸ਼ਾ ਹੈ, ਉਹ ਸ਼ੀਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਸੇ ਸਿੱਖ ਨੇ ਭੇਟ ਕੀਤਾ ਸੀ, ਮਹਾਰਾਜ ਇਸ ਸ਼ੀਸ਼ੇ ਦੇ ਵਿੱਚ ਤੁਸੀਂ ਦਸਤਾਰਾ ਸਜਾਇਆ ਕਰੋ। ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਪਾਤਸ਼ਾਹ ਸੇਵਕਾਂ ਨੂੰ, ਕਹਿੰਦੇ ਭਾਈ ਰੱਖ ਦਿਓ, ਇਹ ਐਸਾ ਸ਼ੀਸ਼ਾ ਹੈ
ਕਹਿੰਦੇ ਇੱਥੇ ਵਿੰਗੇ ਚਿਹਰਿਆਂ ਵਾਲੇ ਜਿਨ੍ਹਾਂ ਨੂੰ ਪੈਰਾਲਾਈਜ਼ ਹੋ ਜਾਂਦਾ ਹੈ, ਅਧਰੰਗ ਹੋ ਜਾਂਦਾ ਹੈ, ਉਹਨਾਂ ਦੇ ਚਿਹਰੇ ਜਿਹੜੇ ਹੈ ਉਹ ਠੀਕ ਹੋਇਆ ਕਰਨਗੇ। ਅਤੇ ਅੱਜ ਵੀ ਇਹ ਕਲਾ ਵਰਤਦੀ ਹੈ, ਜਿਨ੍ਹਾਂ ਨੂੰ ਇਹ ਅਧਰੰਗ ਹੋ ਜਾਂਦਾ ਹੈ, ਜਿਨ੍ਹਾਂ ਨੂੰ ਪੈਰਾਲਾਈਜ਼ ਹੋ ਜਾਂਦਾ ਹੈ, ਉਹ ਇੱਥੇ ਆਉਂਦੇ ਹੈ 3 ਦਿਨ ਇਸ ਸ਼ੀਸ਼ੇ ਦੇ ਮੂਹਰੇ ਬੈਠ ਕੇ ਆਪਣਾ ਮੁਖੜਾ ਤੱਕਦੇ ਹੈ। ਇਸ ਸ਼ੀਸ਼ੇ ਦੀ ਅਹਿਮੀਅਤ ਹੈ ਕਿ ਇਸ ਸ਼ੀਸ਼ੇ ਦੇ ਵਿੱਚੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਆਪਣਾ ਮੁਖੜਾ ਤੱਕਿਆ। ਅਤੇ ਜਦੋਂ ਸੰਗਤ ਜਿਹੜੀ ਹੈ ਜਿਨ੍ਹਾਂ ਨੂੰ ਇਹ ਅਧਰੰਗ ਹੋ ਜਾਂਦਾ, ਉਹ ਇੱਥੇ ਆ ਕੇ ਆਪਣੇ ਇਸ ਸ਼ੀਸ਼ੇ ਦੇ ਵਿੱਚੋਂ ਨਾਲੇ ਮੁੱਖ ਦੇਖਦੇ ਨੇ, ਨਾਲੇ ਵਾਹਿਗੁਰੂ ਦਾ ਸਿਮਰਨ ਕਰਦੇ ਨੇ, ਅਤੇ ਕਲਾ ਵਰਤਦੀ ਹੈ ਪਾਤਸ਼ਾਹ ਦੀ। ਕਈ ਜਿਹੜੇ ਨੇ ਉਹ ਰਾਜ਼ੀ ਹੋ ਕੇ ਜਾਂਦੇ ਨੇ। ਇਹ ਇਸ ਅਸਥਾਨ ਦੀ ਗੁਰਪਿਆਰੀਓ ਅਹਿਮੀਅਤ ਹੈ, ਬਹੁਤ ਵੱਡਾ ਅਸਥਾਨ ਹੈ। ਇੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਕੀਤੀ ਹੈ। ਇੱਥੇ ਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਦਿੱਲੀ ਤੋਂ ਮਾਤਾ ਜੀ, ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀਜੀਤ ਸਿੰਘ ਜੀ ਦੇ ਨਾਲ ਆਈਆਂ ਸਨ। ਅਤੇ ਉਹਨਾਂ ਨੇ ਆ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੁੱਛਿਆ ਸੀ ਕਿ ਪਾਤਸ਼ਾਹ ਜੀ ਸਾਹਿਬਜ਼ਾਦੇ ਨਹੀਂ ਦਿਸਦੇ, ਅਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਸ਼ਬਦ ਕਹੇ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁੱਤ ਚਾਰ, ਚਾਰ ਮੂਹੇ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਆ ਜਿਹੜੇ ਸਾਡੇ ਸਾਹਮਣੇ ਬੈਠੇ ਹੈ, ਇਹਨਾਂ ਪੁੱਤਰਾਂ ਦੇ ਉੱਤੋਂ ਅਸੀਂ ਆਪਣੇ ਚਾਰ ਲਾਲ ਕੁਰਬਾਨ ਕਰ ਦਿੱਤੇ ਹੈ, ਫਿਰ ਕੀ ਹੋਇਆ ਜੇ ਚਾਰ ਪੁੱਤਰ ਕੁਰਬਾਨ ਹੋ ਗਏ, ਇਹ ਹਜ਼ਾਰਾਂ ਜਿਹੜੇ ਹੈ ਉਹ ਜਿਉਂਦੇ ਹੈ। ਇਹ ਸਾਡੇ ਗੁਰੂ ਸਾਹਿਬਾਨ ਦੀ ਦੇਣ ਹੈ। ਸਾਧ ਸੰਗਤ ਜੀ, ਇਸ ਧਰਤੀ ਨੂੰ, ਇਸ ਖਿੱਤੇ ਨੂੰ, ਇਸ ਸਾਰੇ ਸੰਸਾਰ ਨੂੰ, ਸਮੁੱਚੀ ਮਾਨਵਤਾ ਨੂੰ, ਜਿਹਨੂੰ ਕੋਈ ਵੀ ਦੁਨੀਆਂ ਦੀ ਤਾਕਤ ਜਿਹੜੀ ਹੈ ਉਹ ਝੁਠਲਾ ਨਹੀਂ ਸਕਦੀ, ਭੁਲਾ ਨਹੀਂ ਸਕਦੀ। ਮੈਂ ਇਹ ਕਹਿ ਦਿਆਂ ਸੰਗਤ ਜੀ ਕਿ ਪੰਜਾਬ ਦੀ ਧਰਤੀ ਜਿਹੜੀ ਹੈ ਇਹ ਸੂਰਬੀਰ ਯੋਧਿਆਂ ਦੀ ਧਰਤੀ ਹੈ। ਅਤੇ ਪ੍ਰੋਫੈਸਰ ਪੂਰਨ ਸਿੰਘ ਨੇ ਸ਼ਬਦ ਕਹੇ ਸੀ, ਪੰਜਾਬ ਜਿਉਂਦਾ ਗੁਰਾਂ ਦੇ ਨਾਂ 'ਤੇ। ਕਿਹੜੇ ਸੂਬੇ ਦੇ ਹਾਲਾਤ ਖਰਾਬ ਹੁੰਦੇ ਆ ਪਤਾ? ਉਸ ਸੂਬੇ ਦੇ ਹਾਲਾਤ ਖਰਾਬ ਮੰਨੇ ਜਾਂਦੇ ਆ ਜਿੱਥੇ ਦੋ ਭਾਈਚਾਰਿਆਂ ਦੇ ਵਿਚਕਾਰ ਹਿੰਸਕ ਦੰਗੇ ਹੋ ਜਾਣ, ਫਸਾਦ ਹੋ ਜਾਣ, ਆਪਾਂ ਕਹਿ ਸਕਦੇ ਹਾਂ ਕਿ ਸੂਬੇ ਦੇ ਹਾਲਾਤ ਖਰਾਬ ਹੋ ਜੇ। ਜਾਂ ਹਾਲਾਤ ਖਰਾਬ ਉਦੋਂ ਹੁੰਦੇ ਆ ਜਦੋਂ ਕਿਸੇ ਮੁੱਦੇ ਨੂੰ ਲੈ ਕੇ ਲੋਕਾਂ ਦਾ ਸਰਕਾਰ ਦੇ ਨਾਲ ਟਕਰਾਅ ਹੋ ਜਾਏ, ਅਤੇ ਉਹ ਟਕਰਾਅ ਜਿਹੜਾ ਹੈ ਉਹ ਹਿੰਸਕ ਰੂਪ ਧਾਰਨ ਕਰ ਜਾਏ, ਕਈ ਮੌਤਾਂ ਹੋ ਜਾਣ, ਗੋਲੀਆਂ ਚੱਲ ਜਾਣ, ਅਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹ ਖੂਨ ਵਹਿ ਜਾਏ, ਅਤੇ ਫਿਰ ਆਪਾਂ ਕਹਿੰਦੇ ਹਾਂ ਕਿ ਸੂਬੇ ਦੇ ਜਿਹੜੇ ਹਾਲਾਤ ਹੈ ਉਹ ਖਰਾਬ ਹੋ ਗਏ। ਪਰ ਪੰਜਾਬ ਦੇ ਵਿੱਚ ਐਸਾ ਕੁਝ ਨਹੀਂ ਹੈ। ਨਾ ਗੁਰੂ ਪਿਆਰਿਓ ਇੱਥੇ ਦੋ ਭਾਈਚਾਰਿਆਂ ਦੇ ਵਿਚਕਾਰ ਕੋਈ ਗੜਬੜ ਹੋਈ ਹੈ, ਕੋਈ ਤਲਵਾਰਾਂ ਚੱਲੀਆਂ ਨੇ, ਛਵੀਆਂ ਚੱਲੀਆਂ ਨੇ, ਨਾ ਇੱਥੇ ਜਿਹੜਾ ਸਰਕਾਰ ਦੇ ਨਾਲ ਟਕਰਾਅ ਦੇ ਵਿੱਚ ਕੋਈ ਗੋਲੀਆਂ ਚੱਲੀਆਂ ਨੇ, ਕੋਈ ਤੀਰ ਚੱਲੇ ਨੇ, ਕੋਈ ਬਰਛੇ ਚੱਲੇ ਨੇ, ਕੋਈ ਕਿਰਪਾਨਾਂ ਚੱਲੀਆਂ ਨੇ, ਪਰ ਫਿਰ ਵੀ ਪੰਜਾਬ ਨੂੰ ਜਿਹੜਾ ਹੈ ਉਹ ਹਿੰਦੁਸਤਾਨ ਦਾ ਗੜਬੜੀ ਵਾਲਾ ਸੂਬਾ ਜਿਹੜਾ ਹੈ ਉਹ ਕਿਹਾ ਜਾ ਰਿਹਾ। ਅਤੇ ਜਿੱਥੇ ਫਸਾਦ ਹੋਏ ਆ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋਣੀ, ਇਹ ਇੱਕ ਵੱਖਰਾ ਮੈਟਰ ਹੈ। ਪਰ ਜਿਨ੍ਹਾਂ ਸੂਬਿਆਂ ਦੇ ਵਿੱਚ ਹਾਲਾਤ ਖਰਾਬ ਹੋਏ ਨੇ, ਭਾਈਚਾਰਿਆਂ ਦੇ ਦਰਮਿਆਨ ਦੰਗੇ ਹੋਏ ਨੇ, ਉਹਨਾਂ ਨੂੰ ਛੱਡ ਕੇ ਪੰਜਾਬ ਨੂੰ ਜਿਹੜਾ ਹੈ ਉਹ ਗੜਬੜੀ ਵਾਲਾ ਸੂਬਾ ਜਿਹੜਾ ਉਹ ਪ੍ਰਚਾਰਿਆ ਜਾ ਰਿਹਾ ਹੈ। ਪੰਜਾਬ ਦੇ ਵਿੱਚ ਬਿਲਕੁਲ ਅਮਨ ਅਮਾਨ ਹੈ, ਔਰ ਸਾਡੀ ਅਰਦਾਸ ਵੀ ਹੈ ਕਿ ਪੰਜਾਬ ਦੇ ਵਿੱਚ ਅਮਨ ਅਮਾਨ ਜਿਹੜਾ ਹੈ ਉਹ ਰਹੇ। ਕਈ ਵਾਰ ਕੀ ਹੁੰਦਾ ਹੈ, ਸ਼ਾਂਤ ਪਾਣੀ ਹੁੰਦਾ ਨਾ, ਸ਼ਾਂਤ ਪਾਣੀ, ਅਤੇ ਸ਼ਰਾਰਤੀ ਜਿਹੜੇ ਲੋਕ ਹੁੰਦੇ ਆ ਨਾ, ਉਹ ਆਪ ਹੀ ਪਾਣੀ ਦੇ ਵਿੱਚ ਪੱਥਰ ਸੁੱਟ ਕੇ ਅਤੇ ਫਿਰ ਕਹਿ ਦਿੰਦੇ, ਦੇਖੀਏ ਪਾਣੀ ਕਿਤਨਾ ਹਿੱਲ ਰਿਹਾ ਹੈ, ਕਿਤਨੀ ਗੜਬੜ ਹੈ ਪਾਣੀ ਮੇ। ਕੋਈ ਗੜਬੜ ਨਹੀਂ ਹੈ, ਕੋਈ ਇੱਥੇ ਜਿਹੜਾ ਹੈ ਬਦਅਮਨੀ ਨਹੀਂ ਹੈ। ਇਸ ਕਰਕੇ ਮੈਂ ਫਿਰ ਇਸ ਤਖ਼ਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੋਂ ਇਹ ਕਹਿਣਾ ਚਾਹੁੰਦਾ ਕਿ ਆਓ, ਬੇਖੌਫ ਹੋ ਕੇ ਆਓ, ਬੇਪਰਵਾਹ ਹੋ ਕੇ ਆਓ। ਹਾਂ, ਲਾਪਰਵਾਹੀ ਨਹੀਂ ਵਰਤਣੀ, ਅਸੀਂ ਲਾਪਰਵਾਹੀ ਕਦੇ ਵੀ ਨਹੀਂ ਵਰਤਣੀ ਚਾਹੀਦੀ। ਲਾਪਰਵਾਹੀ ਅਤੇ ਬੇਪਰਵਾਹੀ 'ਚ ਫਰਕ ਹੁੰਦਾ ਸਾਧ ਸੰਗਤ ਜੀ। ਲਾਪਰਵਾਹੀ ਜਿਹੜੀ ਹੈ ਇਹ ਇੱਕ ਔਗਣ ਹੈ, ਅਤੇ ਬੇਪਰਵਾਹੀ ਜਿਹੜੀ ਹੈ ਉਹ ਗੁਣ ਹੈ। ਪਾਤਸ਼ਾਹ ਨੇ ਸਿੱਖ ਨੂੰ ਲਾਪਰਵਾਹ ਨਹੀਂ ਬਣਾਇਆ, ਬੇਪਰਵਾਹ ਬਣਾਇਆ। ਲਾਪਰਵਾਹੀ ਕਦੇ ਨਹੀਂ ਵਰਤਣੀ, ਨਾ ਘਰ ਦੇ ਵਿੱਚ ਅਤੇ ਨਾ ਬਾਹਰ ਦੇ ਵਿੱਚ, ਨਾ ਇਕੱਠਾਂ ਦੇ ਵਿੱਚ, ਲੇਕਿਨ ਬੇਪਰਵਾਹੀ ਜਿਹੜੀ ਹੈ ਉਹ ਸਾਡੇ ਅੰਦਰ ਜ਼ਰੂਰ ਰਹਿਣੀ ਚਾਹੀਦੀ ਹੈ। ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਓ। ਖੰਡੇ ਪਾਟੇ ਦਾ ਅੱਜ ਅੰਮ੍ਰਿਤ ਸੰਚਾਰ ਹੋਣਾ ਹੈ, ਖੰਡੇ ਪਾਟੇ ਦੀ ਪਹੁਲ ਛਕੋ, ਗੁਰੂ ਵਾਲੇ ਬਣੋ, ਅਤੇ ਇਸ ਮਾਣ ਮੱਤੇ ਇਤਿਹਾਸ ਨੂੰ ਯਾਦ ਕਰੋ, ਕਿਉਂਕਿ ਅੱਜ ਦੇ ਦਿਨ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਬਾਟੇ ਦੀ ਪਾਹੁਲ ਤਿਆਰ ਕਰਕੇ ਪਹਿਲਾਂ 5 ਸਿੰਘਾਂ ਨੂੰ ਛਕਾਈ, ਉਹਨਾਂ ਨੂੰ 5 ਪਿਆਰਿਆਂ ਦਾ ਰੁਤਬਾ ਬਖਸ਼ਿਆ, ਅਤੇ ਫਿਰ ਆਪ ਹੱਥ ਜੋੜ ਕੇ ਉਹਨਾਂ ਪਾਸੋਂ ਅੰਮ੍ਰਿਤ ਦੀ ਦਾਤ ਜਿਹੜੀ ਹੈ ਉਹ ਪ੍ਰਾਪਤ ਕੀਤੀ। ਇਹ ਸਾਡਾ ਇਤਿਹਾਸ ਹੈ, ਔਰ ਇਸ ਪਰਬ ਨੂੰ ਅਸੀਂ ਖਾਲਸਾ ਸਾਜਨਾ ਦਿਵਸ ਵਜੋਂ ਮਨਾਉਂਦੇ ਹਾਂ। ਵੈਸੇ ਸਿੱਖ ਇਤਿਹਾਸ ਦੇ ਵਿੱਚ, ਸਿੱਖ ਪਰੰਪਰਾ ਦੇ ਵਿੱਚ ਇਹ ਪਾਵਨ ਪੁਰਬ
धन गुरु अमरदास जी महाराज के समय तो ही मनाया जाता आ रहा। धन गुरु अमरदास जी महाराज के समय एक सिख भाई पारू जी ने बेनती की, कहते महाराज मेरे मन दे विच एक विचार है, कहते दसो, कहते महाराज क्यों ना आप एक दिन मनाया करिए सांझा, सारी धरती तो सिख आया कर, कोई काबल तो, कोई कंधार तो, कोई ढाके तो, कोई पटने तो, कोई दिल्ली तो, कोई कश्मीर तो। कहते जो एक दिन सारे सिख जिहड़े इकट्ठे होया करनगे ना, एक दूजे की भाषा जाणिया करनगे, एक दूजे के व्यापार बारे जाणिया करनगे, एक दूजे की खेती बारे जाणिया करनगे, एक दूजे नाल प्रेम प्यार वधूगा। ढाके के सिखां नूं कश्मीर बारे पता लगू, कश्मीर के सिखां नूं काबल कंधार बारे पता लगू, काबल कंधार के सिखां नूं दिल्ली बारे पता लगू। महाराज भाई पारो जी नूं कहण लगे, सिखा तेरी ब्यौंत बहुत जबरदस्त है, इउं करो विसाखी का पुरब यह मौसमी त्यौहार सी, कणकां दी फसलां दी वाढी नाल जुड़िया सी। सतगुरां ने कहा भी इउं करो, फिर विसाख की संगरांद वाले दिन भाई चिट्ठियां भेज दिओ भी इस दिन सारे सिख जिहड़े आ गोइंदवाल साहब की धरती के उत्ते इकट्ठे होण। ते धन गुरु अमरदास जी महाराज का हुक्म पा के भाई पारो जी ने अज के दिन सारे सिखां नूं चिट्ठियां भेजियां कि वड्डी गिणती दे विच गोइंदवाल साहब की धरती ते पहुंचो। पहली विसाखी धन गुरु अमरदास जी महाराज की हजूरी च गोइंदवाल साहब की पावन धरती से लगनी शुरू हुई। फिर गुरु प्यारे गुरु अर्जन देव जी महाराज का समा आया, सिखां ने बेनती की, महाराज साल के एक दिन बहुत थोड़ा है, दो दिन चाहिए ने साल के छह महीने बाद। तो महाराज कहते भाई दूजा दिन फिर दिवाली वाला चुन लो, दिवाली वाले दिन सारे पहुंचा करो श्री अमृतसर साहब की धरती के उत्ते। जिथे भी पातशाह होंगे सी, जे भाई की डरोली छेवें पातशाह सी, ते भाई की डरोली विसाखी वाले दिन संगतां पहुंच गई, तो जे गुरु गोबिंद सिंह महाराज तक श्री दमदमा साहब की धरती से सी, तो उस वेले भी 1706 दे विच इस अस्थान के उत्ते श्री गुरु गोबिंद सिंह महाराज की हयाती दे विच एक खालसा साजना दिवस जिहड़ा है बड़ी श्रद्धा उत्साह नाल मनाया गया सी, और हजारां की तादाद विच इस दिन उस वेले खंडे बाटे का अमृत संचार होया सी। इत्थे बेअंत प्राणियों ने अमृतपान किया, भाई डल सिंह ने भी अमृतपान किया। मैं एक बार फिर जिथे अज खालसा साजना दिवस दियां बहुत बहुत वधाइयां दिना, उत्थे आप सारी संगत नूं जीओ आया आखदा और नाल सारी संगत का धन्यवाद करदा कि आप नूं मुश्किलां होईयां होणगियां, परेशानियां होईयां होणगियां, क्योंकि कई गड्डियां गुड्डियां रोकियां गईयां, तो मैं इहदे बावजूद भी तुसीं पहुंचे हो और पहुंचो वध तो वध गिणती दे विच। मैं बहुत बहुत सारी संगत का धन्यवाद करदा। वाहिगुरु जी का खालसा, वाहिगुरु जी की फतह।